वेलकम डियर स्टूडेंट। बेटा सानू पढ़ो पंजाब पढ़ाओ पंजाब वालों 10th दियां शीट्स आईयां ने, प्रैक्टिस शीट्स आईयां ने, जिन्हां नू असी वन बाय वन करके पढ़ांगे। ये सारे बच्चों ने पेपरां दे विच जरूर चंगी तरह नू पढ़ के जाना है, क्योंकि ये विच बहुत सारे MCQ जिहड़े है तुहानू पेपरां दे विच मिल जाणगे। और तुसी जदों पढ़ोगे इन्हां शीटां नूं तां तुसी देखोगे काफी पैस दे पेपर जां जिहड़े हुण तुहाडे वीकली टेस्ट आ रहे ने, इन्हां विच्चों ही क्वेश्चन तुहानूं देखण नूं मिलणगे। तो आपां लैसन शुरू करते हाँ। लैसन नंबर 10, प्रैक्टिस शीट नंबर 1A, लाइट रिफ्लैक्शन एंड रिफ्रैक्शन, जिहनूं असीं प्रकाश दा अपवर्तन, परावर्तन और अपवर्तन कहिंदे हाँ। फर्स्ट क्वेश्चन है, द गिवन मिरर फॉर्म्स एन इनवर्टेड इमेज ऑफ एन ऑब्जेक्ट, विच टाइप ऑफ मिरर इज दिस? कन्वेक्स, कनकेव, प्लेन, ऑल अबव। कि दिता गया जेड़ा दर्पण है उस वस्तु दे आकार दा इनवर्टेड मतलब उल्टा इमेज बनाउंदा है, ता ओ दर्पण केड़ा है इन्हां विचों जेड़ा उल्टा इमेज बनाउंदा है? ओदा नाम है बेटा कनकेव। द बार्बर वॉन्ट्स टू सी द इनलार्ज एंड इरेक्ट इमेज ऑफ द पर्सन, विच टाइप ऑफ मिरर विल बी यूज इन हिज शॉप? जो तुसी बार्बर शॉप ते जाते हो तो तुसी चाहते हो कि सानू वड्डा इमेज दिखे ते और इरेक्ट इमेज दिखे, यानी कि सीधा अते वड्डा ओदा जेड़ा है प्रतिबिंब दिखे, ता ओ केड़ा मिरर यूज करते ने बार्बर शॉप? ओ करते ने कनकेव मिरर। नेक्स्ट, अ लाइट रे इज इंसिडेंट ऑन ए मिरर इन परपेंडिकुलर डायरेक्शन। प्रकाश दी एक किरण जदों किसी दर्पण दे लंब रूप दे विच टकराउंदी है, व्हाट विल बी द एंगल ऑफ इंसिडेंस एंड व्हाट इज द एंगल ऑफ रिफ्लेक्शन? ता एंग आपतन कोण ते परावर्तन कोण की होणगे? ता जदों ये टकराउंदी है ता वो एंगल ऑफ इंसिडेंस ते एंगल ऑफ रिफ्लेक्शन जेड़े ने दोनों की हो जाते ने 0 डिग्री। नेक्स्ट क्वेश्चन, व्हाइल एग्जामिंग अवतार टूथेक द डॉक्टर यूज्ड ए मिरर, विच मिरर वाज यूज्ड बाय द डॉक्टर? जदों तुहानू कोई डेंटल दी प्रॉब्लम आंदी है जां दंदा दी कोई प्रॉब्लम आंदी है ता तुसी डॉक्टर नू दिखाण जांदे हो ता डॉक्टर एक मिरर यूज करदे ने, उस मिरर दा की नाम है, असीं उस नूं की कहिंदे हाँ? तां उस मिरर दा नाम है कनकेव मिरर। द टीचर टोल्ड अबाउट मिरर फार्मूला इन द क्लास टूडे, मिरर फार्मूला इज यूज फॉर विच टाइप ऑफ मिरर? बेटा तुसीं एक मिरर फार्मूला पढ़िया है लैसन दे विच, 1/(b-1)/(u=1)/f, ता ये केड़े केड़े मिरर दे वास्ते यूज करदे हां? कनकेव वास्ते, कन्वेक्स वास्ते, के प्लेन वास्ते, ऑल अबव? ता असीं सारे दे वास्ते जिहड़ा है मिरर फार्मूला यूज करदे हां, इत्थे आ जाएगा ऑल अबव। व्हाट टाइप ऑफ इमेज इज फॉर्म बाय ए प्लेन मिरर? जिहड़ा प्लेन मिरर है जिहदे विच तुसीं रोज अपनी शक्ल देखते हो, ता ओ केड़ा इमेज बनाता है, किस तरह का प्रतिबिंब बनाता है? वर्चुअल एंड इरेक्ट, सेम साइज एज ऑब्जेक्ट, लेटरल इनवर्जन एंड ऑल द अबव आर करेक्ट। वर्चुअल ते इरेक्ट का मतलब होता है आभासी अते सीधा, सेम साइज मतलब वस्तु के आकार का, लेटरल इनवर्जन पासवा परावर्तित मतलब उल्टा खब्बा जा सज्जा पासा जिहड़ा है वो नजर आंदा है, ऑल द अबव आर करेक्ट। तो जिहड़ा प्लेन मिरर इमेज बनाता है वो बनाता है वर्चुअल और इरेक्ट। टूडे रमन लोस द मैच बॉक्स, हिज सिस्टर टोल्ड हिम दैट ही कैन लाइट ए फायर फ्रॉम सनलाइट यूजिंग ए लैंस, विच लैंस इज दिस? रमन द मैच बॉक्स जिहड़ा है गुम गया, तो ओदी सिस्टर ने कहा कि वो जिहड़ी लाइट है जिहड़ी है जला सकती है, अग जला सकती है, कितों जला सकती है? सनलाइट तो, लेंस दे नाल। तां ओ केड़ा लेंस जिहड़ा है असीं इस्तेमाल करते हाँ, ओ इस्तेमाल करते हाँ कन्वेक्स लेंस। कन्वेक्स लेंस दे नाल जिहड़ियां है किरणां इकत्र हो जांदियां हन ते उत्थे जिहड़ी है इकट्ठियां हो के ते ओ की पैदा कर दिंदी है? लाइट। अग लग जांदी है किसी भी चीज़ नूं अगर असीं लगानी होवे। टूडे सरोज केम टू नो दैट कनकेव मिरर इज यूज इन टॉर्चेस,
सर्च लाइट, हेडलाइट्स ऑफ व्हीकल। कैन यू हेल्प आर टू नो द रीजन फॉर दिस? सरोज नूं पता लग गया कि जिहड़ा अवतल दर्पण है, कनकेव नूं अवतल दर्पण कहिंदे हां, पा इह टॉर्च दे विच जां सर्च लाइट दे विच जां जिहड़ी तुहाडे व्हीकल्स है उहनां दीआं हेडलाइट्स विच यूज़ कीता जांदा है। इहदा की कारण है? इहदा कारण है तां टू इनक्रीज लाइट, टू सेव करंट फॉर स्कैटरिंग ऑफ लाइट, टू ऑब्टेन पैरेलल बीम ऑफ लाइट। सो इहदा आंसर आ जाएगा टू पैरेलल बीम ऑफ। नाइंथ क्वेश्चन, A coin got dropped by Happy in a grass full of water. Happy observed that the coin appeared to be raised. It happens due to Happy da ek coin jada hai pani de bhare hui glass vich gir gaya ta usne dekha hai ki glass de baro jada hai oh upar nu utha hoya coin nazar aanda hai. It happens due to ek kis karke hunda hai? Reflection karke, refraction karke, dispersion of light, none of these. ਤਾਂ ਬੱਚੋ ਇਹ ਕਿਹਦੇ ਕਰਕੇ ਹੁੰਦਾ ਹੈ? ਰੀਫ੍ਰੈਕਸ਼ਨ ਕਰਕੇ। ਨੈਕਸਟ, ਵਿਚ ਆਫ ਦ ਫੋਲੋਇੰਗ ਮਟੀਰੀਅਲਸ ਕੈਨ ਬੀ ਯੂਜ਼ ਟੂ ਮੇਕ ਅ ਲੈਂਸ? ਪਲਾਸਟਿਕ, ਗਲਾਸ, ਬੋਥ ਏ ਐਂਡ ਬੀ, ਨਨ ਆਫ ਦੀ ਅਬਵ। ਇਹਨਾਂ ਵਿੱਚੋਂ ਦੱਸੋ ਕਿ ਲੈਂਸ ਵਾਸਤੇ ਕਿਹੜਾ ਮਟੀਰੀਅਲ ਯੂਜ਼ ਕਰਦੇ ਹੈ? ਪਲਾਸਟਿਕ ਕਿ ਗਲਾਸ? ਤਾਂ ਬੱਚੋ ਕਈ ਹੁਣ ਅੱਜ ਕੱਲ੍ਹ ਜਿਹੜੀਆਂ ਸਪੈਕਸ ਦੇ ਵਿੱਚ ਵੀ ਜਿਹੜੇ ਲੈਂਸ ਲੱਗਦੇ ਨੇ ਉਹ ਕਾਹਦੇ ਲੱਗਦੇ ਨੇ? ਪਲਾਸਟਿਕ ਲੱਗਦੇ ਨੇ। ਸੋ ਪਲਾਸਟਿਕ ਔਰ ਗਲਾਸ, ਯਾਨੀ ਕਿ ਬੋਥ ਏ ਐਂਡ ਬੀ ਇਹਦਾ ਆਂਸਰ ਹੈ। ਨੈਕਸਟ, ਟੂਡੇ ਟੀਚਰ ਟੋਲਡ ਦੈਟ ਦੇਰ ਇਜ਼ ਅ ਮਿਰਰ ਇਨ ਵਿੱਚ ਵਟ ਐਵਰ ਡਿਸਟੈਂਸ ਯੂ ਆਰ ਸਟੈਂਡਿੰਗ ਯੂਅਰ ਇਮੇਜ ਵਿਲ ਬੀ ਆਲਵੇਜ਼ ਬੀ ਇਰੈਕਟ ਐਂਡ ਸਮਾਲ ਦਾ ਟਾਈਪ ਆਫ ਮਿਰਰ ਇਜ਼। ਅਧਿਆਪਕ ਨੇ ਦੱਸਿਆ ਕਿ ਇਹੋ ਜਿਹਾ ਮਿਰਰ ਜਾਂ ਇੱਕ ਇਹੋ ਜਿਹਾ ਦਰਪਣ ਜਿਸ ਤੋਂ ਤੁਸੀਂ ਕਿੰਨੀ ਵੀ ਦੂਰੀ ਉੱਤੇ ਖੜੇ ਹੋਵੋ ਤਾਂ ਤੁਹਾਡਾ ਪ੍ਰਤੀਬਿੰਬ ਹਮੇਸ਼ਾ ਸਿੱਧਾ ਅਤੇ ਛੋਟੇ ਆਕਾਰ ਦਾ ਪ੍ਰਤੀਤ ਹੁੰਦਾ ਹੈ, ਤਾਂ ਉਸ ਨੂੰ ਅਸੀਂ ਕਿਹੜਾ ਦਰਪਣ ਕਹਿੰਦੇ ਹਾਂ? ਹਾਂਜੀ, ਤਾਂ ਉਸ ਕਿਹੜਾ ਇਮੇਜ ਬਣਾਉਂਦਾ ਹੈ ਜਿਹੜਾ ਸਿੱਧਾ ਔਰ ਛੋਟਾ? ਤਾਂ ਉਸਦਾ ਨਾਮ ਹੈ ਬੇਟਾ ਜੀ ਕਨਵੈਕਸ ਮਿਰਰ। ਨੈਕਸਟ, ਫੋਕਲ ਲੈਂਥ ਆਫ ਅ ਡਬਲ ਕਨਵੈਕਸ ਲੈਂਸ ਇਜ਼ 10 centimeter by using this lens. Meena wants to get a real and enlarged image. At what distance will she place an object in front of the lens? Dore uttar lens di focus duri kedi hai? Jehda double convex lens hai ohdi focal length sanu ditti hai 10 centimeter. Agar assi eh jiha lens use kariye ta Meera nu real te enlarged image milda hai, ta oh ਕਿਹੜੇ ਡਿਸਟੈਂਸ ਤੇ ਬਣ ਰੱਖਾਂਗੇ ਕਿ ਉਹ ਜਿਹੜਾ ਲੈਂਸ ਹੈ ਉਹ ਬਣੇ? ਤਾਂ ਉਹਦਾ ਆਂਸਰ ਹੈ ਬੇਟਾ ਜੀ ਡਿਸਟੈਂਸ ਬਿਟਵੀਨ 10 ਸੈਂਟੀਮੀਟਰ ਐਂਡ 20 ਸੈਂਟੀਮੀਟਰ ਦੇ ਵਿੱਚ। ਵਾਈਲ ਟਰੈਵਲਿੰਗ ਇਨ ਏ ਕਾਰ ਰਮੇਸ਼ ਨੋਟਿਸ ਦੈਟ ਦਾ ਮਿਰਰ ਯੂਜ਼ ਟੂ ਵਿਊ ਦਾ ਬੈਕ ਟ੍ਰੈਫਿਕ ਗਿਵਸ ਏ ਵਾਈਡਰ ਏਰੀਆ ਆਫ ਵਿਊ ਦਾ ਟਾਈਪ ਆਫ ਮਿਰਰ ਇਜ਼। ਤੁਸੀਂ ਜਦੋਂ ਕਾਰ ਵਗੈਰਾ ਚਲਾਉਂਦੇ ਹੋ ਤਾਂ ਸਾਈਡ ਤਾਂ ਤੁਸੀਂ ਮਿਰਰ ਦੇਖਿਆ ਹੋਏਗਾ ਤਾਂ ਸਾਨੂੰ ਪਿਛਲਾ ਸਾਰਾ ਟ੍ਰੈਫਿਕ ਦਾ ਵਿਊ ਨਜ਼ਰ ਆਉਂਦਾ ਹੈ, ਤਾਂ ਉਹ ਕਿਹੜਾ ਮਿਰਰ ਹੁੰਦਾ ਹੈ? ਉਹ ਹੁੰਦਾ ਹੈ ਜੀ ਕਨਵੈਕਸ ਮਿਰਰ। ਫਰੋਮ ਦਾ ਫੋਲੋਇੰਗ ਟੇਬਲ ਟੈਲ ਇਨ ਵਿੱਚ ਮਟੀਰੀਅਲ ਮੀਡੀਅਮ ਸਪੀਡ ਆਫ ਲਾਈਟ ਵਿਲ ਬੀ ਰਿਲੀਜ਼ਡ। ਇਹ ਇੱਕ ਟੇਬਲ ਦੱਸਿਆ ਹੈ ਏਅਰ, ਵਾਟਰ, ਟਾਰਪਿਨ ਆਇਲ, ਡਾਇਮੰਡ ਔਰ ਇਹਨਾਂ ਦੇ ਰਿਫਰੈਕਟਿਵ ਇੰਡੈਕਸ ਦਿੱਤੇ ਹੈ। ਇਹਨਾਂ ਵਿੱਚੋਂ ਦੱਸਣਾ ਹੈ ਕਿ ਸਭ ਤੋਂ ਘੱਟ ਜਿਹੜੀ ਹੈ ਪ੍ਰਕਾਸ਼ ਦੀ ਚਾਲ ਕਿਹਦੇ ਵਿੱਚ ਹੋਏਗੀ, ਤਾਂ ਉਹਦਾ ਆਂਸਰ ਹੈ ਡਾਇਮੰਡ। ਟੂਡੇ ਇਨ ਏ ਕਲਾਸ ਸੁਧੀਰ ਕੇਮ ਟੂ ਨੋ ਦੈਟ ਦਾ ਸਪੀਡ ਆਫ ਲਾਈਟ ਇਜ਼ ਮੈਕਸੀਮਮ ਇਨ ਵੈਕਿਊਮ। ਵਟ ਇਜ਼ ਦਾ ਸਪੀਡ ਆਫ ਲਾਈਟ ਇਨ ਵੈਕਿਊਮ? ਸੁਧੀਰ ਨੂੰ ਪਤਾ ਚੱਲਿਆ ਕਲਾਸ ਦੇ ਵਿੱਚ ਕਿ ਜਿਹੜੀ ਸਪੀਡ ਹੈ ਲਾਈਟ ਦੀ ਉਹ ਵੈਕਿਊਮ ਦੇ ਵਿੱਚ, ਖਲਾਅ ਦੇ ਵਿੱਚ ਜਿਹੜੀ ਹੈ ਉਹ ਜ਼ਿਆਦਾ ਹੁੰਦੀ ਹੈ। ਔਰ ਕਿੰਨੀ ਹੁੰਦੀ ਹੈ ਵੈਕਿਊਮ ਦੀ ਸਪੀਡ? ਸਪੀਡ ਆਫ ਲਾਈਟ ਜਿਹੜੀ ਹੈ ਵੈਕਿਊਮ ਦੇ ਵਿੱਚ ਕਿੰਨੀ ਹੁੰਦੀ ਹੈ? ਇਹ ਹੁੰਦੀ ਹੈ ਜੀ 3×10⁸ ਮੀਟਰ ਪਰ ਸੈਕਿੰਡ। ਏਕਤਾ ਪੁੱਟਾ ਪੈਨਸਲ ਇਨ ਏ ਗਲਾਸ ਬਾਊਲ ਫਿਲਡ ਵਿਦ ਵਾਟਰ। ਏਕਤਾ ਨੇ ਪਾਣੀ ਦੇ ਭਰੇ ਹੋਏ ਬਾਊਲ ਦੇ ਵਿੱਚ ਪੈਨਸਲ ਪਾਈ। ਸ਼ੀ ਵਾਜ਼ ਸਰਪ੍ਰਾਈਜ਼ ਟੂ ਸੀ ਦੈਟ ਪੈਨਸਲ ਪੇਅਰ ਬੈਂਡ। ਤਾਂ ਉਸਨੇ ਦੇਖਿਆ ਕਿ ਪੈਨਸਲ ਜਿਹੜੀ ਹੈ ਉਸਨੂੰ ਮੁੜੀ ਨਜ਼ਰ ਆ ਰਹੀ ਹੈ। ਇਹਦਾ ਕੀ ਕਾਰਨ ਹੈ? ਰਿਫਲੈਕਸ਼ਨ, ਡਿਫਰੈਕਸ਼ਨ, ਰਿਫਰੈਕਸ਼ਨ ਔਰ ਨਨ ਅਬਵ।
ਤਾਂ ਇਹਦਾ ਆਨਸਰ ਹੈ ਜੀ ਰੀਫ੍ਰੈਕਸ਼ਨ। ਵਟ ਇਜ਼ ਅ ਯੂਨਿਟ ਆਫ ਅ ਪਾਵਰ ਆਫ ਅ ਲੈਂਸ, ਲੈਂਸ ਦੀ ਜਿਹੜੀ ਪਾਵਰ ਹੈ ਉਹਦੀ ਯੂਨਿਟ ਕੀ ਹੁੰਦੀ ਹੈ, ਮੀਟਰ, ਕਿਲੋਮੀਟਰ, ਡਾਇਓਪਟਰ ਤੇ ਸੈਂਟੀਮੀਟਰ, ਤਾਂ ਇਹਦੀ ਯੂਨਿਟ ਹੁੰਦੀ ਹੈ ਡਾਇਓਪਟਰ। ਟੂਡੇ ਇਨ ਕਲਾਸ ਟੀਚਰ ਟੋਲਡ ਅਬਾਊਟ ਰਿਫਰੈਕਟਿਵ ਇੰਡੈਕਸ, ਵਿਚ ਸਬਸਟਾਂਸ ਹੈਵ ਮੈਕਸੀਮਮ ਰਿਫਰੈਕਟਿਵ ਇੰਡੈਕਸ, ਤਾਂ ਤੁਸੀਂ ਦੱਸਣਾ ਹੈ ਕਿ ਕਿਸ ਦਾ ਜਿਹੜਾ ਰਿਫਰੈਕਟਿਵ ਇੰਡੈਕਸ, ਰਿਫਰੈਕਟਿਵ ਇੰਡੈਕਸ ਨੂੰ ਬੇਟਾ ਆਪਾਂ ਅਪਵਰਤਨ ਅੰਕ ਵੀ ਬੋਲਦੇ ਹਾਂ, ਤਾਂ ਸਭ ਤੋਂ ਜ਼ਿਆਦਾ ਕਿਹਦਾ ਹੈ, ਉਹ ਹੈ ਗਲਾਸ ਦਾ। ਸੋ ਇਹ ਸੀਗਾ ਸਾਡਾ 10th ਚੈਪਟਰ। ਨੈਕਸਟ ਪੜ੍ਹਦੇ ਹਾਂ ਆਪਾਂ 11th ਚੈਪਟਰ, ਪ੍ਰੈਕਟਿਸ ਸ਼ੀਟ 2nd ਏ, ਹਿਊਮਨ ਆਈ ਐਂਡ ਕਲਰਫੁਲ ਵਰਡ, ਮਨੁੱਖੀ ਅੱਖ ਅਤੇ ਰੰਗ ਬਿਰੰਗਾ ਸੰਸਾਰ। ਦ ਆਈ ਲੈਂਸ ਆਫ ਉਮੇਸ਼ ਫਾਦਰਸ ਹੈਜ਼ ਟਰਨ ਮਿਲਕੀ, ਵਟ ਇਜ਼ ਦਿਸ ਇਫੈਕਟ ਆਫ ਵਿਜ਼ਨ ਕੌਟ। ਉਮੇਸ਼ ਦੇ ਪਿਤਾ ਜੀ ਦਾ ਅੱਖ ਦਾ ਜਿਹੜਾ ਲੈਂਸ ਹੈ ਉਹ ਦੁਧੀਆ ਹੋ ਗਿਆ, ਤਾਂ ਉਸ ਦ੍ਰਿਸ਼ਟੀ ਦੋਸ਼ ਨੂੰ ਯਾਨੀ ਕਿ ਉਸ ਵਿਜ਼ਨ ਜਿਹੜਾ ਡਿਫੈਕਟ ਪੈ ਗਿਆ ਉਸਨੂੰ ਆਪਾਂ ਕੀ ਕਹਿੰਦੇ ਹਾਂ, ਮਾਇਓਪੀਆ, ਹਾਈਪਰਮੈਟ੍ਰੋਪੀਆ, ਕੈਟਾਰੈਕ, ਪ੍ਰੈਸ ਬਾਇਓਪੀਆ, ਯਾਨੀ ਕਿ ਮਾਇਓਪੀਆ ਜਿਹਨੂੰ ਆਪਾਂ ਨਿਕਟ ਦ੍ਰਿਸ਼ਟੀ ਦੋਸ਼ ਵੀ ਕਹਿੰਦੇ ਹਾਂ, ਜਾਂ ਇਹਨੂੰ ਕਹਿੰਦੇ ਆਪਾਂ ਦੂਰ ਦ੍ਰਿਸ਼ਟੀ ਦੋਸ਼, ਕੈਟਾਰੈਕ ਜਿਹਨੂੰ ਆਪਾਂ ਮੋਤੀਆਬਿੰਦ ਬੋਲਦੇ ਹਾਂ, ਤਾਂ ਪ੍ਰੈਸ ਬਾਇਓਪੀਆ ਯਾਨੀ ਕਿ ਜ਼ਰਾ ਦੂਰ ਦ੍ਰਿਸ਼ਟਾ, ਤਾਂ ਆਪਾਂ ਇਹਦਾ ਆਨਸਰ ਹੈ ਸਾਡੇ ਕੋਲੋਂ ਕੈਟਾਰੈਕ। ਇਮੀਡੀਏਟਲੀ ਆਫਟਰ ਕੰਡਕਟਿੰਗ ਐਨ ਆਈ ਚੈੱਕਅਪ, ਇਮਰਾਨ ਫਾਊਂਡ ਦੈਟ ਹੀ ਸਫਰਿੰਗ ਫਰੋਮ ਲੌਂਗ ਸਾਈਟਨੈਸ, ਵਟ ਕੁਡ ਬੀ ਦੀ ਕੋਜ਼ ਆਫ ਦਿਸ ਡਿਫੈਕਟ। ਅੱਖਾਂ ਚੈੱਕ ਕਰਾਉਣ ਤੋਂ ਬਾਅਦ ਇਮਰਾਨ ਨੂੰ ਪਤਾ ਲੱਗਿਆ ਕਿ ਉਸਨੂੰ ਕਿਹੜਾ ਦੋਸ਼ ਹੈ, ਲੌਂਗ ਸਾਈਟਨੈਸ ਯਾਨੀ ਕਿ ਲੌਂਗ ਦੂਰ ਦ੍ਰਿਸ਼ਟੀ ਦੋਸ਼ ਹੈ, ਉਹਦਾ ਕੀ ਕਾਰਨ ਹੋ ਸਕਦਾ ਹੈ, ਇਨਕਰੀਜ਼ ਆਫ ਫੋਕਲ ਲੈਂਥ ਆਫ ਆਈ ਲੈਂਸ ਯਾਨੀ ਕਿ ਲੈਂਸ ਦੀ ਜਿਹੜੀ ਹੈ ਫੋਕਸ ਦੂਰੀ ਹੈ ਉਹ ਵੱਧ ਗਈ ਹੈ, ਸ਼ਾਰਟਿੰਗ ਆਫ ਆਈਬਾਲ, ਆਈਬਾਲ ਜਿਹੜਾ ਹੈ ਉਹ ਛੋਟਾ ਹੋ ਗਿਆ ਹੈ, ਬੋਥ ਏ ਐਂਡ ਬੀ ਨਨ ਅਬਵ, ਤਾਂ ਇਹਦਾ ਆਨਸਰ ਹੈ ਸ਼ਾਰਟਨਿੰਗ ਆਫ ਆਈ ਬਾਲ। ਬਲੈਕਬੋਰਡ ਇਜ਼ ਨੋਟ ਕਲੀਅਰਲੀ ਵਿਜੀਬਲ ਟੂ ਵੀਨਾ ਵੈਨ ਸ਼ੀ ਸਿਟਸ ਔਨ ਬੈਕ ਬੈਂਚ ਆਫ ਦਾ ਕਲਾਸ, ਬਟ ਸ਼ੀ ਕੈਨ ਕਲੀਅਰਲੀ ਸੀ ਵਟ ਇਜ਼ ਰਿਟਨ ਔਨ ਹਰ ਨੋਟਬੁੱਕ। ਵੀਨਾ ਇਜ਼ ਸਫਰਿੰਗ ਫਰੋਮ ਵਿਚ ਆਈ ਡਿਫੈਕਟ, ਵੀਨਾ ਨੂੰ ਬਲੈਕ ਬੋਰਡ ਜਿਹੜਾ ਹੈ ਕਲੀਅਰ ਨਜ਼ਰ ਨਹੀਂ ਆਉਂਦਾ, ਪਰ ਜੋ ਕਾਪੀ 'ਤੇ ਲਿਖਦੀ ਹੈ ਉਹਨੂੰ ਸਾਫ਼ ਨਜ਼ਰ ਆਉਂਦਾ ਹੈ, ਤਾਂ ਵੀਨਾ ਨੂੰ ਕਿਹੜਾ ਡਿਫੈਕਟ ਹੋ ਸਕਦਾ ਹੈ, ਯਾਨੀ ਕਿ ਸ਼ੋਰਟ ਸਾਈਟਨੈਸ ਮਤਲਬ ਨਿਕਟ ਦ੍ਰਿਸ਼ਟੀ, ਜਾਂ ਲੌਂਗ ਸਾਈਟਨੈਸ, ਕੈਟਾਰੈਕਟ, ਜਾਂ ਨਨਭਵ, ਤਾਂ ਉਸਨੂੰ ਹੋ ਸਕਦਾ ਹੈ ਸ਼ੋਰਟ ਸਾਈਟਨੈਸ ਯਾਨੀ ਕਿ ਨਿਕਟ ਦ੍ਰਿਸ਼ਟੀ ਦੋਸ਼। ਨੈਕਸਟ ਹੈ ਰਜਨੀ ਬੈਂਕ ਫੋਰ ਐਨ ਆਈ ਚੈੱਕਅਪ, ਅਕੋਰਡਿੰਗ ਟੂ ਦਾ ਡਾਕਟਰ ਰਜਨੀ ਇਜ਼ ਸਫਰਿੰਗ ਫਰੋਮ ਸ਼ੋਰਟ ਸਾਈਟਨੈਸ, ਵਟ ਟਾਈਪ ਆਫ ਲੈਂਸ ਸ਼ੁੱਡ ਬੀ ਯੂਜ਼ਡ ਬਾਈ ਹਰ ਟੂ ਕਰੈਕਟ ਸੱਚ ਕਾਇੰਡ ਆਫ ਫੈਕਟ। ਜੇਕਰ ਕਿਸੇ ਨੂੰ ਸ਼ੋਰਟ ਸਾਈਟਨੈਸ ਯਾਨੀ ਕਿ ਨਿਕਟ ਦ੍ਰਿਸ਼ਟੀ ਦੋਸ਼ ਹੋ ਜਾਏ, ਤਾਂ ਉਸਨੂੰ ਠੀਕ ਕਰਨ ਵਾਸਤੇ ਕਿਹੜੇ ਤਰ੍ਹਾਂ ਦੇ ਲੈਂਸ ਲਗਾ ਕੇ ਠੀਕ ਕੀਤੇ ਜਾਂਦੇ ਹਨ, ਤਾਂ ਉਸ ਲਈ ਆਪਾਂ ਕਨਕੇਵ ਲੈਂਸ ਜਿਹਨੂੰ ਆਪਾਂ ਅਵਤਰ ਲੈਂਸ ਵੀ ਬੋਲਦੇ ਹਾਂ ਉਹ ਲਗਾ ਕੇ ਠੀਕ ਕੀਤੇ ਜਾ ਸਕਦੇ ਹਨ। ਨੈਕਸਟ ਕੁਸ਼ਚਨ, ਵੈਨ ਫਾਤਿਮਾ ਟ੍ਰਾਈਜ਼ ਟੂ ਰੀਡ ਏ ਪ੍ਰਿੰਟਿਡ ਪੇਜ ਕਲੋਜ਼ ਟੂ ਹਰ ਆਈਜ਼, ਅਗਰ ਫਾਤਿਮਾ ਬਿਲਕੁਲ ਆਪਣੀਆਂ ਅੱਖਾਂ ਦੇ ਨੇੜੇ ਆ ਕੇ ਕੋਈ ਪ੍ਰਿੰਟਿਡ ਪੇਜ ਪੜ੍ਹੇ, ਸ਼ੀ ਰਿਅਲਾਈਜ਼ ਦੈਟ ਇਮੇਜ ਇਜ਼ ਬਲਰਡ, ਯਾਨੀ ਕਿ ਉਹਨੂੰ ਅੱਖਰ ਜਿਹੜੇ ਨੇ ਬਲਰ ਨਜ਼ਰ ਆਉਂਦੇ ਨੇ। ਵਟ ਇਜ਼ ਦਾ ਮਿਨੀਮਮ ਡਿਸਟੈਂਸ ਕਾਲਡ ਐਟ ਵਿਚ ਏ ਨੋਰਮਲ ਆਈ ਕੈਨ ਸੀ ਓਬਜੈਕਟ ਕਲੀਅਰਲੀ ਵਿਦਆਊਟ ਸਟ੍ਰੈਸ, ਤਾਂ ਅਸੀਂ ਕਿੰਨੀ ਘੱਟੋ ਘੱਟ ਦੂਰੀ ਹੋਵੇ ਜਿਹਦੇ ਵਿੱਚ ਆਪਾਂ ਨੂੰ ਕੋਈ ਸਟ੍ਰੈਸ ਨਾ ਪਵੇ ਅੱਖ ਨੂੰ, ਅਤੇ ਅਸੀਂ ਆਰਾਮ ਨਾਲ ਪੜ੍ਹ ਸਕੀਏ, ਤਾਂ ਅਸੀਂ ਉਸਨੂੰ ਕੀ ਕਹਿੰਦੇ ਹਾਂ, ਲੀਸ ਡਿਸਟੈਂਸ ਆਫ ਡਿਸਟਿੰਕਟ ਵਿਜ਼ਨ, ਮੈਕਸੀਮਮ ਡਿਸਟੈਂਸ ਆਫ ਡਿਸਟਿੰਕਟ ਵਿਜ਼ਨ, ਫਾਰ ਪੁਆਇੰਟ, ਨਨ ਅਬਵ, ਤਾਂ ਅਸੀਂ ਉਸਨੂੰ ਕਹਿੰਦੇ ਹਾਂ ਲੀਸਟ ਡਿਸਟੈਂਸ ਆਫ ਡਿਸਟਿੰਕਟ ਵਿਜ਼ਨ। ਨੈਕਸਟ, ਆਫਟਰ ਦਾ ਰੇਨਫਾਲ ਵੈਨ ਸੁਨੀਤਾ ਲੁਕਡ ਅਪ ਇਨ ਦਾ ਸਕਾਈ ਸ਼ੀ ਨੋਟਿਸ ਏ ਰੇਨਬੋ, ਹਾਊ ਇਜ਼ ਦਾ ਰੇਨਬੋ ਫੋਰਮ। ਵਰਖਾ ਤੋਂ ਬਾਅਦ ਸੁਨੀਤਾ ਨੇ ਸਕਾਈ ਦੇ ਵਿੱਚ ਦੇਖਿਆ ਕਿ ਰੇਨਬੋ ਯਾਨੀ ਕਿ ਸਤਰੰਗੀ ਪਿੰਗ ਬਣ ਗਈ ਹੈ, ਇਹ ਕਿਉਂ ਬਣਦੀ ਹੈ, ਡਿਊ ਟੂ ਇੰਟਰਨਲ ਰਿਫਲੈਕਸ਼ਨ ਆਫ ਲਾਈਟ, ਡਿਊ ਟੂ ਡਿਸਪਰਸ਼ਨ ਆਫ ਲਾਈਟ, ਬੋਥ ਏ ਐਂਡ ਬੀ, ਤਾਂ ਬੇਟਾ ਜਦੋਂ ਪਾਣੀ ਦੀਆਂ ਬੂੰਦਾਂ ਦੇ ਵਿੱਚੋਂ ਲਾਈਟ ਪਾਸ ਹੁੰਦੀ ਹੈ ਯਾਨੀ ਕਿ ਇੰਟਰਨਲ ਰਿਫਲੈਕਸ਼ਨ ਹੋ ਜਾਂਦਾ ਹੈ, ਫਿਰ ਕੀ ਹੁੰਦੀ ਹੈ, ਡਿਊ ਟੂ ਡਿਸਪਰਸ਼ਨ ਆਫ ਲਾਈਟ,
ਤਾਂ ਇੱਥੇ ਆਪਸ਼ਨ ਜਿਹੜੀ ਹੈ ਸਾਡੇ ਕੋਲੋਂ ਆ ਜਾਏਗੀ ਬੋਥ ਏ ਐਂਡ ਬੀ। ਡਿਊਰਿੰਗ ਦਾ ਪਾਸਟ ਡੇਜ ਦਾ ਬਰਨਿੰਗ ਆਫ ਸਟਬਲ ਹੈਜ਼ ਸਪਰੈਡ ਲੋਟ ਆਫ ਸਮੋਕ ਇਨ ਦਾ ਇਨਵਾਇਰਮੈਂਟ। ਵੀ ਮੀਨ ਵਾਈਲ ਮਮਤਾ ਨੋਟਿਡ ਦੈਟ ਦਾ ਕਲਰ ਆਫ ਸਨ ਵਾਜ਼ ਰੈਡ ਇਵਨ ਐਟ ਨੂਨ, ਵਟ ਇਜ਼ ਵਾਜ਼ ਦਾ ਰੀਜ਼ਨ। ਕਿਉਂਕਿ ਅੱਗ ਲਗਾਉਣ ਦੇ ਨਾਲ ਜਦੋਂ ਅਸੀਂ ਪਰਾਲੀ ਨੂੰ ਅੱਗ ਲਗਾਉਂਦੇ ਹਾਂ ਤਾਂ ਵਾਤਾਵਰਨ ਦੇ ਵਿੱਚ ਕਾਫੀ ਧੂੰਆਂ ਫੈਲ ਗਿਆ ਸੀ। ਤਦ ਮਮਤਾ ਨੇ ਨੋਟ ਕੀਤਾ ਕਿ ਦੁਪਹਿਰ ਵੇਲੇ ਵੀ ਸੂਰਜ ਦਾ ਰੰਗ ਲਾਲ ਸੀ, ਇਸ ਦਾ ਕੀ ਕਾਰਨ ਹੋ ਸਕਦਾ ਹੈ। ਨੰਬਰ 1 ਰਿਫਲੈਕਸ਼ਨ ਆਫ ਲਾਈਟ, ਨੰਬਰ 2 ਸਕੈਟਰਿੰਗ ਆਫ ਲਾਈਟ, ਨੰਬਰ 3 ਡਿਫਰੈਕਸ਼ਨ ਆਫ ਲਾਈਟ, ਨੰਬਰ 4 ਨਨ ਅਬਵ। ਤਾਂ ਇਹਦਾ ਕੀ ਹੋ ਸਕਦਾ ਹੈ, ਕਿਉਂਕਿ ਪੋਲਿਊਸ਼ਨ ਕਰਕੇ ਜਿਹੜਾ ਹੋਇਆ ਸੀਗਾ ਤਾਂ ਇੱਥੇ ਆ ਜਾਏਗਾ ਫਿਰ ਨਨ ਅਬਵ। ਅੰਗਰੇਜ਼ ਸਿੰਘ ਥਿੰਕਸ ਦੈਟ ਦਾ ਡੇਂਜਰ ਸਿਗਨਲਸ ਆਰ ਆਲਵੇਜ਼ ਰੈਡ, ਵਾਈ ਡਸ ਦਿਸ ਹੈਪਨ। ਤੁਸੀਂ ਵੀ ਦੇਖਿਆ ਹੋਏਗਾ ਡੇਂਜਰ ਜਿਹੜੇ ਸਿਗਨਲ ਨੇ ਉਹ ਹਮੇਸ਼ਾ ਲਾਲ ਕਲਰ ਤੇ ਬਣਾਏ ਹੁੰਦੇ ਨੇ, ਉਹ ਕਿਉਂ ਬਣਾਏ ਹੁੰਦੇ ਨੇ। ਦਾ ਰੈਡ ਕਲਰ ਸਕੈਟਰ ਦਾ ਲੀਸਟ ਇਨ ਦਾ ਐਟਮੋਸਫੀਅਰ, ਯਾਨੀ ਕਿ ਜਿਹੜਾ ਲਾਲ ਰੰਗ ਹੈ ਉਹ ਵਾਯੂਮੰਡਲ ਵਿੱਚ ਸਭ ਤੋਂ ਘੱਟ ਖਿੰਡਦਾ ਹੈ, ਔਰ ਕਿ ਸਭ ਤੋਂ ਜ਼ਿਆਦਾ ਖਿੰਡਦਾ ਹੈ, ਜਾਂ ਰੈਡ ਕਲਰ ਡਿਫਲੈਕਟ ਹੀ ਨਹੀਂ ਹੁੰਦਾ ਨਨ ਅਬਵ। ਤਾਂ ਇਹਦਾ ਆਂਸਰ ਆ ਜਾਏਗਾ ਫਸਟ, ਦਾ ਰੈਡ ਕਲਰ ਸਕੈਟਰ ਦਾ ਲੀਸਟ ਇਨ ਦਾ ਐਟਮੋਸਫੇਅਰ। ਅਸੀਮ ਰੈਡ ਟੂਡੇ ਦੈਟ ਦਾ ਸਕਾਈ ਪਿਅਰ ਬਲੈਕ ਇਨਸਟੈਡ ਆਫ ਬਲੂ ਫਰੋਮ ਸਪੇਸ, ਵਟ ਇਜ਼ ਦਾ ਰੀਜ਼ਨ ਫੋਰ ਦਿਸ। ਅਸੀਮ ਨੇ ਪੜ੍ਹਿਆ ਕਿ ਪਲਾਟ ਦੇ ਵਿੱਚ ਆਕਾਸ਼ ਨੀਲੇ ਦੀ ਥਾਂ ਕਾਲਾ ਪ੍ਰਤੀਤ ਹੁੰਦਾ ਹੈ, ਇਹਦਾ ਕੀ ਕਾਰਨ ਹੈ। ਦੇਅਰ ਇਜ਼ ਨੋ ਸਨਲਾਈਟ ਇਨ ਸਪੇਸ ਡਿਊ ਟੂ ਦੀ ਐਬਸੈਂਸ ਆਫ ਐਟਮੋਸਫੇਅਰ, ਬੋਥ ਅਬਵ ਨਨ ਅਬਵ। ਤਾਂ ਇਹਦਾ ਆਂਸਰ ਹੈ ਬੇਟਾ ਜੀ, ਐਬਸੈਂਸ ਆਫ ਐਟਮੋਸਫੇਅਰ ਹੈ। ਜਦੋਂ ਐਟਮੋਸਫੇਅਰ ਹੀ ਨਹੀਂ ਹੋਏਗਾ, ਵਾਯੂਮੰਡਲ ਹੀ ਨਹੀਂ ਹੋਏਗਾ, ਤਾਂ ਸਾਨੂੰ ਜਿਹੜੀ ਹੈ ਉਹ ਬਲੈਕ ਨਜ਼ਰ ਆਏਗਾ। ਨੈਕਸਟ, ਮੀਨਾਕਸ਼ੀ ਨੋਟਿਸ ਔਨ ਏ ਕਲੀਅਰ ਡਾਰਕ ਨਾਈਟ ਐਟ ਦਾ ਸਟਾਰਸ ਵਾਰ ਟਵਿੰਕਲਿੰਗ। ਮੀਨਾਕਸ਼ੀ ਨੇ ਰਾਤ ਨੂੰ ਦੇਖਿਆ ਕਿ ਤਾਰੇ ਟਿਮਟਿਮਾਉਂਦੇ ਹਨ। ਵਾਈ ਡੂ ਸਟਾਰ ਟਵਿੰਕਲ, ਕਿਉਂ ਤਾਰੇ ਟਿਮਟਿਮਾਉਂਦੇ ਹਨ। ਡਿਊ ਟੂ ਰਿਫਲੈਕਸ਼ਨ ਆਫ ਲਾਈਟ, ਡਿਊ ਟੂ ਸਕੈਟਰਿੰਗ ਆਫ ਲਾਈਟ, ਡਿਊ ਟੂ ਐਟਮੋਸਫੇਅਰਿਕ ਰਿਫਰੈਕਸ਼ਨ। ਤਾਂ ਕਿਹਦੇ ਕਰਕੇ ਤਾਰੇ ਟਿਮਟਿਮਾਉਂਦੇ ਹਨ, ਡਿਊ ਟੂ ਐਟਮੋਸਫੇਅਰਿਕ ਰਿਫਰੈਕਸ਼ਨ। ਵਿਚ ਆਫ ਦਾ ਫੋਲੋਇੰਗ ਹੈਜ਼ ਦਾ ਲੀਸਟ ਵੇਵ ਲੈਂਥ, ਇਹਨਾਂ ਵਿੱਚੋਂ ਦੱਸਣਾ ਹੈ ਕਿ ਸਭ ਤੋਂ ਘੱਟ ਵੇਵ ਲੈਂਥ ਜਿਹੜੀ ਹੈ ਉਹ ਕਿਹਦੀ ਹੈ। ਤਾਂ ਆਪਾਂ ਪੜ੍ਹਿਆ ਹੈ ਰੈਡ ਬਲੂ ਔਰੇਂਜ ਵਾਇਲਟ, ਯਾਨੀ ਕਿ ਵੇਵਗਿਓਰ ਦੇ ਅਸੀਂ ਕਲਰ ਪੜ੍ਹੇ ਨੇ। ਸਭ ਤੋਂ ਪਹਿਲਾਂ ਵਾਇਲਟ ਆ ਜਾਂਦਾ ਹੈ, ਤਾਂ ਇੱਥੇ ਆ ਜਾਏ ਕਿਆ ਵਾਇਲਟ। A picture of human eye is painted in a science lab of the Rajesh school, but one label got removed. Can you tell name this part? ਇਹ ਤੁਸੀਂ ਦੇਖ ਰਹੇ ਹੋ ਸਾਰੇ ਇਹਨਾਂ ਨੇ ਲੇਬਲ ਕਰਤੇ ਨੇ, ਪਰ ਆਹ ਚੀਜ਼ ਜਿਹੜੀ ਹੈ ਨਹੀਂ ਦੱਸੀ। ਤਾਂ ਇਹਨਾਂ ਵਿੱਚੋਂ ਦੱਸਣਾ ਹੈ ਕਿ ਕਿਹੜਾ ਪਾਰਟ ਨਹੀਂ ਹੈ। ਕੋਰਨੀਆ ਵੀ ਆ ਗਿਆ, ਆਪਟਿਕ ਨਰਵ ਵੀ ਆ ਗਿਆ, ਪਿਊਪਲ ਵੀ ਆ ਗਿਆ, ਤਾਂ ਫਿਰ ਕਿਹੜਾ ਪੋਰਸ਼ਨ ਰਹਿ ਗਿਆ ਸਾਡਾ, ਰੈਟੀਨਾ। ਅ ਹਿਊਮਨ ਆਈ ਕੈਨ ਫੋਰਮ ਸ਼ਾਰਪ ਇਮੇਜਿਸ ਆਫ ਡਿਫਰੈਂਟ ਓਬਜੈਕਟਸ ਲਾਈਂਗ ਐਟ ਡਿਫਰੈਂਟ ਡਿਸਟੈਂਸਿਸ ਔਨ ਰੈਟੀਨਾ ਬਾਈ ਚੇਂਜਿੰਗ ਦਾ ਫੋਕਲ ਲੈਂਥ ਆਫ ਦਾ ਆਈ ਲੈਂਸ। ਦਿਸ ਐਬਿਲਿਟੀ ਇਜ਼ ਕਾਲਡ, ਮਨੁੱਖੀ ਅੱਖ ਜਿਹੜੀ ਹੈ ਫੋਕਸ ਦੂਰੀ ਨੂੰ ਪ੍ਰਵਰਤਿਤ ਕਰਦੀ ਹੈ, ਔਰ ਤਾਂ ਇਸ ਨੂੰ ਆਪਾਂ ਮਨੁੱਖੀ ਅੱਖ ਦੀ ਜਿਹੜੀ ਸਮਰੱਥਾ ਨੂੰ ਐਬਿਲਿਟੀ ਨੂੰ ਆਪਾਂ ਕੀ ਕਹਿੰਦੇ ਹਾਂ, ਉਸਨੂੰ ਕਹਿੰਦੇ ਹਾਂ ਆਪਾਂ ਬੇਟਾ ਪਾਵਰ ਆਫ ਅਕੋਮੋਡੇਸ਼ਨ। ਨੈਕਸਟ, ਰਮੇਸ਼ ਕੈਨ ਸੀ ਡਿਸਟੈਂਸ ਓਬਜੈਕਟ ਕਲੀਅਰਲੀ ਬਟ ਕੈਨ ਨੋਟ ਸੀ ਨੀਅਰ ਬਾਏ ਓਬਜੈਕਟ। ਦੂਰ ਦੀਆਂ ਚੀਜ਼ਾਂ ਦਾ ਰਮੇਸ਼ ਦੇਖ ਸਕਦਾ ਹੈ ਪਰ ਨੇੜੇ ਦੀਆਂ ਨਹੀਂ। ਡਾਕਟਰ ਟੋਲਡ ਹਿਮ ਦੈਟ ਹੀ ਸਫਰਿੰਗ ਫਰੋਮ ਲੋਂਗ ਸਾਈਟਨੈਸ। ਵਟ ਟਾਈਪ ਆਫ ਦਾ ਲੈਂਸ ਸ਼ੁੱਡ ਬੀ ਯੂਜ ਬਾਈ ਹਿਮ ਟੂ ਕਰੈਕਟ ਸੱਚ ਕਾਇੰਡ ਆਫ ਡਿਫੈਕਟ। ਤਾਂ ਇਸ ਦੋਸ਼ ਨੂੰ ਦੂਰ ਕਰਨ ਵਾਸਤੇ ਆਪਾਂ ਕਿਹੜੇ ਲੈਂਸ ਵਾਲੀਆਂ ਐਨਕਾਂ ਲਗਵਾਵਾਂਗੇ, ਕਨਵੈਕਸ ਲੈਂਸ ਵਾਲੀਆਂ। ਸੋ ਇਹ ਸੀ ਸਾਡਾ 11th ਚੈਪਟਰ। ਨੈਕਸਟ ਆ ਗਿਆ ਹੈ 5th ਪੀਰੀਓਡਿਕ ਕਲਾਸੀਫਿਕੇਸ਼ਨ ਆਫ ਐਲੀਮੈਂਟਸ, ਯਾਨੀ ਕਿ ਤੱਤਾਂ ਦੀ ਆਵਰਤੀ
वर्गीकरण। ये सानूं बड़ा फर्स्ट क्वेश्चन जो दिता है, कुछ एलिमेंट दसते ने पोटाशियम, एम जी मैगनीशियम, बोरन, अलमीनियम। इन्हां दे विचों तुसी राइट ऑर्डर दसना है मेटैलिक प्रॉपर्टीज इन द अबव गिवन पीरियोडिक टेबल। तो इन्हां दी मेटैलिक प्रॉपर्टीज केड़ियां ने, इहदा राइट ऑर्डर आ जाएगा पोटाशियम, फिर मैगनीशियम, फिर अलमीनियम, फिर बोरोन। नेक्स्ट, एटॉमिक नंबर ऑफ एलिमेंट एक्स वाई जेड आर 8, 12 एंड 17, विच ऑफ दीज एलिमेंट बिलोंग्स टू द सेम पीरियड। तो तुसी दसना है इहदे विच कि केड़े जेड़े एलिमेंट आ ओ सेम पीरियड्स नू बिलोंग करदे हन। इहनां दे विच जेड़ा है y और z, यानी कि 12 और 17 जेड़े ने ओ बिलोंग सेम पीरियड नू करदे ने। नेक्स्ट क्वेश्चन, विच ऑफ द फॉलोइंग स्टेटमेंट इज ट्रू। दसो इन्हां विचों केड़ी स्टेटमेंट ठीक है। फर्स्ट है डाउन द ग्रुप वैलेंसी इनक्रीजेस। ग्रुप विच जदों असीं हेठां वल जांदे हां तां जिहड़ी उहदी वैलेंसी है ओह वधदी जांदी है। सेकंड, वैलेंसी सेम इन द सेम ग्रुप। वैलेंसी जिहड़ी है ओह इक ग्रुप वाले तत्तां दी इको जिही हुंदी है। वैलेंसी फर्स्ट इनक्रीजेस डाउन द ग्रुप दैन डिक्रीजेस। पहला वैलेंसी वधदी है ग्रुप दे विच, फिर घटदी है, नन अबव। वैलेंसी इज सेम इन द सेम ग्रुप। नेक्स्ट, द इलेक्ट्रॉनिक कॉन्फिगरेशन ऑफ एन एटम इज 2, 8, 7, विद विच ऑफ द फॉलोइंग एलिमेंट्स इट विल रिजेंबल केमिकली। 2, 8, 7 पिछे 7 आ गया, तो ये किदे नाल करता है, इन्हां दा टोटल बनिया 17। ते बारल वाले शैल दे विच किन्ने आ गए, 7 इलेक्ट्रॉन। सो ये किदे नाल रिजेंबल करता है जी, फुलरीन दे नाल। सो फुलरीन दी इलेक्ट्रॉनिक कॉन्फिगरेशन की आ जाएगी, 2 और 7। नेक्स्ट, एन एलिमेंट ऑफ द थर्ड पीरियड ऑफ द पीरियोडिक टेबल रिएक्ट विद ऑक्सीजन एंड ऑक्साइड M2O3 इज फॉर्म, व्हाट इज M। एक जड़ा भी तत् है थर्ड पीरियड का, जड़ा एक तत् है सपोज M है, जदों वो रिएक्ट करता है ऑक्सीजन के नाल तो ऑक्साइड M2O3 बनाता है, उहदा नाम की है, व्हाट इज M। सो M2O3 यानी कि जो अलमीनियम रिएक्ट करता है ऑक्सीजन के नाल तो वह की बना दिता है Al2O3। तो इतने आंसर आ जाएगा अलमीनियम। एन एलीमेंट एक्स विच हैज अटोमिक नंबर 12 फॉर्म्स एन ऑक्साइड विद ऑक्सीजन, वट इज़ द फार्मूला ऑफ ऑक्साइड। एक एलीमेंट है एक्स जिहदा अटोमिक नंबर सानू कितना दिता है 12, और ऑक्साइड बनाता है जिहदा ऑक्सीजन का अटोमिक नंबर कितना 8। सो ओदा फार्मूला की बन जाएगा, मैगनीशियम का बेटा जी 12 होंदा है, जो ऑक्सीजन के नाल रिएक्ट बना करता है तो वह MgO बनाता है। सो इत्थे की आ जाएगा XO। एन एलीमेंट हैज अटोमिक नंबर 11, इट बिलोंग्स टू विच ऑफ पीरियड ऑफ द मॉडर्न पीरियोडिक टेबल। एक एलीमेंट जिहदा परमाणु अंक 11 है किहदा होंदा है, सोडियम का। इलेक्ट्रॉनिक कॉन्फिगरेशन की आ जाएगी 2, 8, 1। तो वह किहड़े पीरियड नू बिलोंग करेगा, वह करेगा फर्स्ट नू। नाइट्रोजन जिहदा अटोमिक नंबर की है 7, और फॉस्फोरस जिहदा अटोमिक नंबर किन्ना है 15, बिलोंग टू सेम ग्रुप ऑफ मॉडर्न पीरियोडिक टेबल। आउट ऑफ बोथ विच एलीमेंट हैज बिगर अटोमिक साइज। तो इन्हां विचों दसो किहदा अटोमिक साइज यानी कि सब तो वड्डा होएगा, ओ होएगा जी फॉस्फोरस का। ओ किवें, हाँ जी, जिदा तुम देख रहे हो कि अटोमिक नंबर 7 है नाइट्रोजन का, तो यदि बनी है 2, 5, 2 अंदर आ गए इलेक्ट्रॉन, तो 5 जड़े है वह बाहर आ गए। तो ये कि शैल, 2 शैल वरते गए के और एल, और जो आप देखिए दे कि किन्ने बार आ जाते हैं, 1, 2, 3, 4, 5 आ जाते हैं। सो इलेक् होएगा एटोमिक साइज फिर कि वड्डा है फॉसफोरस का। नेक्स्ट आ गया, द एलीमेंट ABCD हैव इलेक्ट्रॉनिक कॉन्फिगरेशन
गिवन है सानू 2 3 A दी दिती है, 2 3 B दी, 2 8 3 C दी, 2 8 5, 2 8 7, 2 8 8 2। और ऐसे दसना है कि इन्हें जेडे एलीमेंट्स है वो किस ग्रुप नू, केड़े एलीमेंट जेडे सेम ग्रुप नू बिलोंग करते ने। सो देखो जिन्हां दे विच आउटर मोस्ट जेडे है वो आगे 3, आउटर मोस्ट दे विच देखो फर्स्ट विच 3 बार आंदे ने और एदे विच भी 3 आंदे ने। सो दोनों दे विच ए और बी दे विच जेडे है इलेक्ट्रॉन सेम आ रहे ने आउटरमोस्ट शैल दे विच, तां फिर इस आंसर आ जाएगा ए और बी जेडे है वो सेम जेडे है ग्रुप नू बिलोंग करते है। एन एलिमेंट दैट बिलोंग टू सेकेंड ग्रुप ऑफ मॉडर्न पीरियोडिक टेबल व्हाट विल बी द फार्मूला ऑफ इट्स ऑक्साइड, तां इहदा आंसर है बेटा जी ZO। नेक्स्ट द नंबर ऑफ ग्रुप्स एंड पीरियड इन द मेंडेलीव्स पीरियोडिक टेबल दैट रिस्पेक्टिवली 6 8 8 6 7 18 18 और 7। किन्ने ग्रुप ने और किन्ने पीरियड ने आपा पढ़े है 18 ग्रुप्स ने और 7 जेडे ने मेंडेलीव दे विच ओ किने पीरियड्स। Among the following pairs of elements, which pair belongs to group 18 of modern periodic table? ਇਹਨਾਂ ਦੇ ਵਿੱਚੋਂ ਤੁਸੀਂ ਦੱਸਣਾ ਹੈ ਕਿ ਕਿੰਨੇ ਜਿਹੜੇ ਹੈ 18 ਗਰੁੱਪ ਦੇ ਨਾਲ ਜਾਨੀ ਮਾਡਰਨ ਪੀਰੀਓਡਿਕ ਟੇਬਲ ਦੇ ਵਿੱਚ ਆਉਂਦੇ ਨੇ। ਫਲੋਰੀਨ ਐਂਡ ਕਲੋਰੀਨ, ਲੀਥੀਅਮ ਐਂਡ ਸੋਡੀਅਮ, ਹੀਲੀਅਮ ਐਂਡ ਨਿਓਨ, ਆਕਸੀਜਨ ਐਂਡ ਸਲਫਰ। ਸੋ 18 ਗਰੁੱਪ ਦੇ ਵਿੱਚ ਸਾਰੀਆਂ ਕਿਹੜੀਆਂ ਰੱਖੀਆਂ ਹੋਈਆਂ ਨੇ? ਨੋਬਲ ਗੈਸਿਸ। ਸੋ ਹੀਲੀਅਮ ਤੇ ਨਿਊਨ ਕੀ ਨੇ? ਨੋਬਲ ਗੈਸਿਸ। ਸੋ ਇਹ ਕਿਹੜੇ ਗਰੁੱਪ ਚ ਆ ਜਾਂਦੀਆਂ ਨੇ? 18 ਦੇ ਵਿੱਚ। ਨੈਕਸਟ ਹੈ ਦ ਮੈਂਡਲੀਸ ਪੀਰੀਓਡਿਕ ਟੇਬਲ ਇਜ਼ ਬੇਸਡ ਔਨ ਇਨਕਰੀਜ਼ਿੰਗ ਆਰਡਰ ਆਫ ਐਟੋਮਿਕ ਨੰਬਰ, ਡਿਕਰੀਜ਼ਿੰਗ ਆਰਡਰ ਆਫ ਐਟੋਮਿਕ ਮਾਸ, ਇਨਕਰੀਜ਼ਿੰਗ ਆਫ ਐਟੋਮਿਕ ਮਾਸ, ਜਾਂ ਫੋਰਥ ਹੈ ਡਿਕਰੀਜ਼ਿੰਗ ਆਰਡਰ ਆਫ ਐਟੋਮਿਕ ਨੰਬਰ। ਸੋ ਜਿਹੜਾ ਮੈਂਡਲੀਸ ਦਾ ਪੀਰੀਓਡਿਕ ਟੇਬਲ ਹੈ ਉਹ ਕਿਹਦੇ ਹੈ? ਇਨਕਰੀਜ਼ਿੰਗ ਆਰਡਰ ਆਫ ਐਟੋਮਿਕ ਨੰਬਰ ਦੇ ਅਕੋਰਡਿੰਗ। 14 ਕੁਐਸਚਨ, ਆਊਟ ਆਫ ਦਾ ਬਿਲੋ ਗਿਵਨ ਐਲੀਮੈਂਟ ਵਿਚ ਐਲੀਮੈਂਟ ਹੈਜ਼ ਕੰਪਲੀਟ ਆਊਟਰ ਮੋਸਟ ਸ਼ੈਲ, ਇਹਨਾਂ ਦੇ ਵਿੱਚੋਂ ਤੁਸੀਂ ਦੱਸਣਾ ਹੈ ਕਿ ਕਿਹਦਾ ਆਊਟਰ ਮੋਸਟ ਸ਼ੈਲ ਕੰਪਲੀਟ ਹੈ। ਸੋਡੀਅਮ, ਸੋਡੀਅਮ ਦਾ ਬੇਟਾ ਕਿੰਨੇ ਹੁੰਦੇ ਨੇ? 11। ਤੋ ਇਹਦੀ ਇਲੈਕਟ੍ਰੋਨਿਕ ਕਨਫਿਗਰੇਸ਼ਨ ਕੀ ਬਣ ਜਾਂਦੀ ਹੈ? 2 8 1। ਸੋ ਇਹਦੇ ਵਿੱਚ ਆਪਣੇ ਸੈਕਿੰਡ ਜਿਹੜਾ ਹੈ ਆਊਟਰ ਜਿਹੜਾ ਸ਼ੈਲ ਹੈ ਉਹ ਕੰਪਲੀਟ ਕੀਤਾ ਹੈ ਨਿਓਨ ਦਾ। ਸੋ ਇੱਥੇ ਜਿਹੜੀ ਹੈ ਕਿਹੜੇ ਐਲੀਮੈਂਟ ਦੇ ਆਊਟਰਮੋਸਟ ਸ਼ੈਲ ਜਿਹੜੇ ਨੇ ਉਹ ਕੰਪਲੀਟ ਨੇ? ਉਹ ਹੈਗੇ ਹੈ ਨਿਓਨ ਦੇ, 2 8। ਵਾਟ ਇਜ਼ ਦਾ ਇਲੈਕਟ੍ਰੋਨਿਕ ਕੋਨਫੀਗਰੇਸ਼ਨ ਆਫ ਸਲਫਰ? ਸਲਫਰ ਦੀ ਤੁਸੀਂ ਦੱਸਣਾ ਹੈ ਕਿ ਕਿੰਨੀ ਇਲੈਕਟ੍ਰੋਨਿਕ ਕੋਨਫੀਗਰੇਸ਼ਨ ਹੈ। ਇਹਦਾ ਐਟੋਮਿਕ ਨੰਬਰ ਬੇਟਾ ਜੀ ਹੁੰਦਾ ਹੈ 16। ਸੋ ਇਹਦੀ ਇਲੈਕਟ੍ਰੋਨਿਕ ਕੋਨਫੀਗਰੇਸ਼ਨ ਕੀ ਬਣ ਜਾਏਗੀ? 2 8 16। ਵਿਚ ਐਲੀਮੈਂਟਸ ਆਰ ਨੋਟ ਪ੍ਰੈਜੈਂਟ ਇਨ ਮੈਂਡਲੀਸ ਪੀਰੀਓਡਿਕ ਟੇਬਲ? ਲੀਥੀਅਮ ਐਂਡ ਸੋਡੀਅਮ, ਫਲੋਰੀਨ ਐਂਡ ਕਲੋਰੀਨ, ਬ੍ਰਿਲੀਅਮ ਐਂਡ ਮੈਗਨੀਸ਼ੀਅਮ, ਹੀਲੀਅਮ ਐਂਡ ਨਿਓਨ। ਮੈਂਡਲੀਸ ਦੇ ਵਿੱਚ ਨੋਬਲ ਗੈਸਿਸ ਵਾਸਤੇ ਕੋਈ ਸਪੇਸ ਨਹੀਂ ਸੀ, ਸੋ ਹੀਲੀਅਮ ਤੇ ਨਿਓਨ ਜਿਹੜੇ ਨੇ ਇਹਦਾ ਆਂਸਰ ਆ ਜਾਏਗਾ। ਅਮੰਗ ਦਾ ਬਿਲੋ ਗਿਵਨ ਐਲੀਮੈਂਟ ਵਿਚ ਐਲੀਮੈਂਟ ਹੈਜ਼ ਦੀ ਹਾਈਐਸਟ ਇਲੈਕਟ੍ਰੋਨੈਗੇਟਿਵਿਟੀ? ਤਾਂ ਤੁਸੀਂ ਦੱਸਣੀ ਹੈ ਕਿਹੜੇ ਐਲੀਮੈਂਟ ਦੀ ਸਭ ਤੋਂ ਜ਼ਿਆਦਾ ਹਾਈਐਸਟ ਇਲੈਕਟ੍ਰੋਨੈਗੇਟਿਵਿਟੀ ਹੈ? ਉਹ ਹੈਗੀ ਜੀ ਫਲੋਰੀਨ ਦੀ। ਵਿਚ ਟਾਈਪ ਆਫ ਆਕਸਾਈਡਸ ਆਰ ਫੋਰਮ ਬਾਏ ਮੈਟਲ? ਤਾਂ ਜਦੋਂ ਜਿਹੜੀਆਂ ਮੈਟਲਸ ਹੈ ਆਕਸੀਜਨ ਨਾਲ ਰਿਐਕਟ ਕਰਦੀਆਂ ਨੇ ਤਾਂ ਉਹ ਕਿਸ ਟਾਈਪ ਦੇ ਆਕਸਾਈਡ ਬਣਾਉਂਦੀਆਂ ਨੇ? ਐਸਿਡਿਕ ਔਰ ਬੇਸਿਕ, ਨਿਊਟਰਲ ਜਾਂ ਤਿੰਨੋਂ? ਸੋ ਉਹ ਬਣਾਉਂਦੀਆਂ ਨੇ ਬੇਸਿਕ। ਨੈਕਸਟ, ਵਿਚ ਐਲੀਮੈਂਟ ਹੈਜ਼ 3 ਸ਼ੈਲ ਐਂਡ ਆਊਟਰ ਮੋਸਟ ਸ਼ੈਲ ਹੈਜ਼ 4 ਇਲੈਕਟ੍ਰੋਨਸ? ਇਹਨਾਂ ਵਿੱਚੋਂ ਦੱਸਣਾ ਤੁਸੀਂ ਕਿ ਕਿਹੜਾ ਐਲੀਮੈਂਟ ਹੈ ਜਿਹਦੇ 'ਚ 3 ਸ਼ੈਲ ਬਣਨ ਔਰ ਉਹਦੇ ਬਾਹਰ ਵਾਲੇ ਦੇ ਵਿੱਚ 4 ਇਲੈਕਟ੍ਰੋਨ ਹਨ? ਤਾਂ ਉਹਦਾ ਆਂਸਰ ਹੈ ਜੀ ਸਿਲੀਕੋਨ, ਕਿਉਂਕਿ ਸਿਲੀਕੋਨ ਦਾ ਹੈ ਜਾਂਦਾ ਜੀ ਨੰਬਰ 14। ਸੋ ਇਹਦੀ ਇਲੈਕਟ੍ਰੋਨਿਕ ਕੋਨਫੀਗਰੇਸ਼ਨ ਜਿਹੜੀ ਬਣ ਜਾਂਦੀ ਹੈ 2 14 ਦੇ ਨਾਲ ਇਹਦੇ 3 ਤਾਂ ਸ਼ੈਲ ਬਣ ਗਏ, ਕੇ ਸ਼ੈਲ, ਐਲ ਸ਼ੈਲ, ਐਮ ਸ਼ੈਲ, ਔਰ ਇਹਦੇ ਬਾਹਰ ਵਾਲੇ ਸ਼ੈਲ ਦੇ ਵਿੱਚ ਕਿੰਨੇ ਇਲੈਕਟ੍ਰੋਨ ਆ ਗਏ? 4। ਸੋ ਇਹ ਸੀ ਸਾਡਾ 5th ਚੈਪਟਰ।